हाँ जी गिल साहब की हाल है जी? बस ठीक है। ਅੱਜ ਆਪਣਾ 10 ਦਿਨ ਹੋ ਗਏ ਤੁਹਾਡੇ ਆਪਰੇਸ਼ਨ ਕੀਤੇ ਆ ਹਾਂਜੀ। weight loss ਦਾ। ਤੇ ਕਿੰਨਾ ਮੈਂ ਦੇਖਿਆ ਤੁਸੀਂ ਤਕਰੀਬਨ 8-9 ਪੌਂਡ ਭਾਰ ਘਟਾ ਲਿਆ ਹਾਂਜੀ ਹਫਤੇ 'ਚ। ਆਲਮੋਸਟ। ਤੇ ਪਹਿਲਾਂ ਤਾਂ ਆਪਣੀ ਇੰਟਰੋਡਕਸ਼ਨ ਦਿਓ, ਤੁਸੀਂ ਕਿੱਥੋਂ ਆਏ ਹੋ ਤੇ ਹੁਣ ਕਿੱਦਾਂ ਫੀਲ ਕਰ ਰਹੇ ਹੋ? ਹਾਂਜੀ, ਮੈਂ USA ਕੰਟਕੀ ਸਟੇਟ ਸਿਟੀ ਲੂਈਵਿਲ ਕੰਟਕੀ ਦਾ ਰਹਿਣ ਵਾਲਾ ਓਕੇ ਅਤੇ ਇੱਥੇ ਮੈਂ ਲੁਧਿਆਣੇ ਨੂੰ ਬਿਲੋਂਗ ਕਰਦਾ। ਠੀਕ ਹੈ। ਤੇ ਕਿੱਦਾਂ ਤੁਹਾਨੂੰ ਲੱਗਾ ਪਹਿਲੇ ਤਾਂ ਹਸਪੀਟਲ ਕਿੱਦਾਂ ਲੱਗਾ, ਸਟਾਫ ਕਿਵੇਂ ਲੱਗਾ? ਥੱਲੇ ਤੋਂ ਲੈ ਕੇ ਉੱਪਰ ਤੱਕ ਜੀ ਮੈਨੂੰ ਸਾਰੇ ਵਧੀਆ, ਬੋਲਚਾਲ ਵਧੀਆ, ਔਰ ਜੋ ਉਹ ਡੀਲਿੰਗ ਆ ਉਹਨਾਂ ਦੀ ਬਹੁਤ ਵਧੀਆ ਲੱਗੀ ਮੈਨੂੰ। ਕੋਈ ਕਿਸੇ ਕਿਸਮ ਦੀ ਕੋਈ ਤਕਲੀਫ ਨਹੀਂ ਆਈ ਇੱਥੇ। ਥੈਂਕ ਯੂ। ਅਤੇ ਬਹੁਤ ਵਧੀਆ ਸਟਾਫ ਆ ਤੁਹਾਡਾ। ਤੇ ਜਿਵੇਂ USA ਤੁਸੀਂ ਰਹਿੰਦੇ ਆ, ਉੱਥੇ ਲੋਕਾਂ ਨੂੰ ਮੈਂ ਦੇਖਿਆ ਕਾਫੀ ਓਵਰਵੇਟ ਦੀ ਪ੍ਰੋਬਲਮ ਆ। ਹਾਂਜੀ ਹਾਂਜੀ ਹਾਂਜੀ, ਕਿਉਂਕਿ ਅੱਜ ਕੱਲ੍ਹ ਦੇ ਕੰਮ ਕਾਰ ਦੇ ਹਿਸਾਬ ਨਾਲ ਕਿਸੇ ਕੋਲ ਐਕਸਰਸਾਈਜ਼ ਕਰਨ ਦਾ ਟਾਈਮ ਹੈ ਨਹੀਂ। ਅਤੇ ਕਿੱਦਾਂ ਹਾਂਜੀ ਤੁਸੀਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਜਿਹੜੇ ਮੋਟਾਪੇ ਦੇ ਆਪਰੇਸ਼ਨ ਤੋਂ ਡਰਦੇ ਆ ਤੇ ਉੱਦਾਂ ਹੀ ਆਪਣੀ ਲਾਈਫ ਕਹਿ ਲਓ ਉੱਦਾਂ ਹੀ ਜੀ ਜਾਂਦੇ ਆ ਤੇ ਕਿੰਨੇ ਰਿਸਕ 'ਚ ਰਹਿ ਰਹੇ ਆ? ਨਹੀਂ ਡਾਕਟਰ ਸਾਹਿਬ, ਮੈਂ ਵੀ ਡਰਦਾ ਸੀ। ਚਲੋ ਡਰ ਹਰ ਇੱਕ ਨੂੰ ਹੁੰਦਾ, ਹਰ ਇੱਕ ਨੂੰ ਹੁੰਦਾ ਵੀ ਇੱਦਾਂ ਦੀ ਕੋਈ ਪ੍ਰੋਬਲਮ। ਬਟ ਯੂ ਥਿੰਕ ਰੀਅਲੀ ਇੰਨਾ ਕੋਈ ਡਰ ਵਾਲੀ ਗੱਲ ਹੈਗੀ ਹੈ? ਨਹੀਂ ਜੀ, ਨਹੀਂ ਜੀ। ਹੁਣ ਮੈਂ ਕਹਿ ਸਕਦਾ ਵੀ ਕੋਈ ਡਰ ਵਾਲੀ ਗੱਲ ਨਹੀਂ ਹੈਗੀ। ਜਿਹੜੀ ਤੁਸੀਂ ਆਪਦੀ ਰੈਸਟ ਆਫ ਲਾਈਫ ਆ ਵੀ ਤੁਸੀਂ ਉਹਨੂੰ ਚੰਗੀ ਜੀਣ ਦੇ ਵਾਸਤੇ ਤੁਹਾਨੂੰ ਆਉਣਾ ਚਾਹੀਦਾ ਅਤੇ ਤੁਹਾਨੂੰ ਆਪਦਾ ਇਹ ਜਿਹੜਾ ਵੀ ਕਰਾਉਣਾ ਚਾਹੀਦਾ ਵੀ ਤੁਸੀਂ ਜਿਹੜੀ ਉਹ ਪਿੱਛੇ ਆਪਦੇ ਫੈਮਿਲੀ ਨੂੰ ਟੇਕ ਕੇਅਰ ਕਰ ਸਕਦੇ ਹੋ। ਇਹ ਨਾ ਹੋਵੇ ਤੁਹਾਨੂੰ ਕੱਲ੍ਹ ਨੂੰ ਕੋਈ ਹੋਰ ਬਿਮਾਰੀਆਂ ਮੋਟਾਪੇ ਦੇ ਨਾਲ ਲੱਗ ਜਾਣ। ਤੁਹਾਡਾ ਕੀ ਤੁਸੀਂ ਕਰਦੇ ਕੀ ਉੱਥੇ? ਮੇਰੇ ਕੋਲ ਟਰੱਕਿੰਗ ਬਿਜ਼ਨਸ ਆ ਜੀ। ਤੇ ਜੇ ਕਿਸੇ ਨੇ ਤੁਹਾਨੂੰ ਸਲਾਹ ਲੈਣੀ ਹੋਵੇ ਤੁਹਾਨੂੰ ਕਾਲ ਕਰ ਸਕਦੇ ਆ? ਹਾਂਜੀ ਹਾਂਜੀ, ਐਨੀ ਟਾਈਮ। ਕੀ ਨੰਬਰ ਤੁਹਾਡਾ? ਮੇਰਾ ਨੰਬਰ ਆ ਜੀ 5026488762। ਜਾਂ ਜੇ ਤੁਸੀਂ ਕਾਲ ਨਹੀਂ ਲੈ ਰਹੇ ਤੁਹਾਨੂੰ ਕੋਈ ਮੈਸੇਜ ਕਰ ਦੇਣ ਤੁਸੀਂ? ਹਾਂਜੀ ਹਾਂਜੀ, ਮੈਸੇਜ ਛੱਡ ਸਕਦੇ ਨੇ। ਅਤੇ ਜੋ ਵੀ ਕੋਈ ਪੁੱਛਣਾ ਚਾਹੁੰਦਾ ਮੈਂ ਉਹਨਾਂ ਨੂੰ ਬੜੇ ਮਤਲਬ ਤਰੀਕੇ ਨਾਲ ਸਮਝਾ ਸਕਦਾ। ਅਤੇ ਤੁਹਾਡਾ ਐਡਰੈਸ ਕੀ ਉੱਥੇ? ਮੇਰਾ ਹੈਗਾ 2617 ਲੈਂਗਡਨ ਡਰਾਈਵ, ਲੂਈਵਿਲ ਕੰਟਕੀ। ਥੈਂਕ ਯੂ ਸੋ ਮਚ। ਨੋ ਪ੍ਰੋਬਲਮ ਸਰ।